ਪੰਜਾਬ ਰੋਡਵੇਜ਼ ਠੇਕਾ ਵਰਕਰ ਯੂਨੀਅਨ ਨੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਸੂਬੇ ਭਰ ਵਿੱਚ ਚੱਕਾ ਜਾਮ ਕਰ ਦਿੱਤਾ ਹੈ। ਯੂਨੀਅਨ ਨੇ ਆਪਣੀਆਂ ਮੰਗਾਂ ਦਾ ਐਲਾਨ ਪਹਿਲਾਂ ਹੀ ਕੀਤਾ ਹੈ, ਇਸ ਕਰਕੇ ਯੂਨੀਅਨ 2 ਤੋਂ 4 ਜੁਲਾਈ ਤੱਕ ਬੱਸਾਂ ਨੂੰ ਨਹੀਂ ਚੱਲਣ ਦੇਵੇਗੀ। ਯੂਨੀਅਨ ਲੀਡਰਾਂ ਦਾ ਕਹਿਣਾ ਹੈ ਕਿ ਕੈਪਟਨ ਸਰਕਾਰ ਕੀਤੇ ਵਾਅਦਿਆਂ ਤੋਂ ਮੁੱਕਰ ਰਹੀ ਹੈ। ਇਸ ਹੜਤਾਲ 'ਚ ਕੁਝ ਜ਼ਿਲ੍ਹੇ ਕਾਫ਼ੀ ਪ੍ਰਭਾਵਿਤ ਹੋ ਰਹੇ ਹਨ। ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, ਬਠਿੰਡਾ, ਫਿਰੋਜ਼ਪੁਰ ਅਤੇ ਮੋਗਾ ਵਿੱਚ ਲੋਕਾਂ ਨੂੰ ਬੇਹੱਦ ਦਿੱਕਤਾਂ ਆ ਰਹੀਆਂ ਹਨ। ਆਪਣੀਆਂ ਮੰਗਾਂ ਮਨਾਉਣ ਲਈ ਰੋਡਵੇਜ਼ ਦੇ ਕਰੀਬ 3000 ਕਰਮਚਾਰੀ ਹੜਤਾਲ 'ਤੇ ਹਨ, ਜਿਸ ਦੇ ਨਾਲ ਕਰੀਬ 15000 ਲੋਕ ਪ੍ਰਭਾਵਿਤ ਹੋਣਗੇ। ਰੋਡਵੇਜ਼ ਬੱਸਾਂ ਦਾ ਰੋਡ 'ਤੇ ਨਾ ਉਤਰਨ ਦਾ ਫਾਇਦਾ ਪ੍ਰਾਈਵੇਟ ਬੱਸ ਆਪਰੇਟਰਾਂ ਨੂੰ ਹੋਵੇਗਾ ਅਤੇ ਵਿਭਾਗ ਨੂੰ ਇਸ ਨਾਲ ਲੱਖਾਂ ਦਾ ਨੁਕਸਾਨ ਹੋ ਸਕਦਾ ਹੈ। ਅੰਮ੍ਰਿਤਸਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਨ ਬੱਸ ਡਰਾਈਵਰਾਂ ਨੇ ਕਿਹਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਇਹ ਸੰਘਰਸ਼ ਜਾਰੀ ਰੱਖਿਆ ਜਾਵੇਗਾ। ਇਸ ਮੌਕੇ ਪਨ ਬੱਸ ਡਰਾਈਵਰਾਂ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ ਹੈ। ਮੈਂ ਸਿੰਘ ਮੀਰਤਾਜੋਤ ਸਿੰਘ, ਪੰਜਾਬ ਅੰਮ੍ਰਿਤਸਰ ਤੋਂ। ਜਿਹੜੀ ਅੱਜ ਦੀ 3000 ਦੀ ਹੜਤਾਲ ਆ, ਇਹ ਤਕਰੀਬਨ ਅਸੀਂ 20 ਦਿਨ ਪਹਿਲਾਂ ਨੋਟਿਸ ਦੇ ਕੇ ਕਰਦੇ ਹਾਂ ਅਤੇ ਉਹਦੇ ਸਿੱਟੇ ਵਜੋਂ ਵੀ ਸਾਡੀ ਮੀਟਿੰਗ ਟਰਾਂਸਪੋਰਟ ਮੰਤਰੀ ਨੇ ਅੱਜ ਤੋਂ 11 ਦਿਨ ਪਹਿਲਾਂ ਸੱਦੀ ਸੀ, ਜਿਹਦੇ ਵਿੱਚ ਸਾਨੂੰ ਇਹ ਬਿਲਕੁਲ ਭਰੋਸਾ ਦਿੱਤਾ ਗਿਆ ਕਿ ਤੁਹਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ, 2 ਤਰੀਕ ਤੱਕ ਤੁਹਾਡੀ ਕੋਈ ਨਾ ਕੋਈ ਮੰਗ ਮੰਨ ਕੇ ਅਸੀਂ ਲਾਗੂ ਕਰ ਦਿਆਂਗੇ ਅਤੇ ਜਿਹੜੀ ਸਟਰੈਕ ਅਸੀਂ ਨਹੀਂ ਹੋਣ ਦਿਆਂਗੇ। ਅੱਜ ਸਾਡੀ ਇਹ 3 ਦਿਨ ਦੀ ਸਟਰੈਕ ਆ, 2, 3 ਅਤੇ 4 ਦਿਨ। ਅੱਜ ਅਸੀਂ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਬੱਸ ਸਟੈਂਡ ਬੰਦ ਕਰਕੇ ਪੰਜਾਬ ਸਰਕਾਰ ਅਤੇ ਮੈਨੇਜਮੈਂਟ ਦੇ ਭ੍ਰਿਸ਼ਟ ਅਫਸਰਾਂ ਦੇ ਪੁਤਲੇ ਜਿਹੜੇ ਫੂਕਣ ਦਾ ਪ੍ਰੋਗਰਾਮ ਹੈ। ਕੱਲ੍ਹ ਨੂੰ ਸਾਡਾ ਰਜ਼ੀਆ ਸੁਲਤਾਨਾ ਟਰਾਂਸਪੋਰਟ ਮੰਤਰੀ ਉਹਨਾਂ ਦੇ ਹਲਕੇ ਮਲੇਰਕੋਟਲੇ ਵਿਖੇ 18 ਡਿਪੂਆਂ ਪੰਜਾਬ ਦੇ ਸਾਰੇ ਵਰਕਰਾਂ ਦਾ ਜਿਹੜਾ ਉਹ ਰੋਸ ਰੈਲੀ ਆ ਅਤੇ ਉਹਨਾਂ ਦੇ ਨਿਵਾਸ ਸਥਾਨ 'ਤੇ ਅਸੀਂ ਰੋਸ ਮੁਜ਼ਾਹਰਾ ਕਰਾਂਗੇ। ਪ੍ਰਾਈਵੇਟ ਬੱਸਾਂ ਜਿਹੜੀਆਂ ਬੱਸ ਸਟੈਂਡਾਂ ਤੋਂ ਮੁਕੰਮਲ ਬੰਦ ਆ। ਅੱਜ ਤੁਸੀਂ ਵੇਖ ਲਓ 4 ਸਵੇਰੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਇੱਕ ਵੀ ਜਿਹੜੀ ਬੱਸ 9 ਵਜੇ ਤੋਂ ਲੈ ਕੇ ਅਤੇ 12-1 ਵਜੇ ਦੀ ਕੋਈ ਵੀ ਨਹੀਂ ਚੱਲੀ। ਜੇਕਰ ਸਰਕਾਰ ਫਿਰ ਵੀ ਸਾਡੀਆਂ ਮੰਗਾਂ ਨਹੀਂ ਮੰਨਦੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਪੰਜਾਬ ਦਾ ਸੰਘਰਸ਼ ਮੋਰਚਾ ਜਿਹਦੇ ਵਿੱਚ ਤਕਰੀਬਨ 43 ਮਹਿਕਮਿਆਂ ਦੇ ਵਰਕਰ ਨੇ, ਉਹ ਸਾਰੀ ਅਸੀਂ ਸੰਘਰਸ਼ ਲਈ ਤਿਆਰੀ ਜਿਹੜੀ ਉਹ ਕਰ ਲਈ ਹੈ, ਮੁਕੰਮਲ ਕਰ ਲਈ ਹੈ ਅਤੇ ਸਾਡੀ ਵੀ ਜਿਹੜੀ ਚੁਣੀਆਂ ਨੇ ਅਣਮਿੱਥੇ ਸਮੇਂ ਲਈ ਹੜਤਾਲ 'ਤੇ ਜਾ ਸਕਦੇ। ਹਾਂਜੀ, ਨਾਮ ਮੈਂ ਰਜਿੰਦਰ ਸਿੰਘ ਨਾਂ ਹੈ ਮੇਰਾ, ਅੰਮ੍ਰਿਤਸਰ ਦਾ ਰਹਿਣ ਵਾਲਾ ਮੈਂ। ਹਾਂਜੀ, ਮੈਂ ਸਵੇਰੇ ਇੱਥੇ 8 ਵਜੇ ਆਣ ਕੇ ਖੜਾ ਹੋ ਗਿਆ ਸੀ। ਮੈਂ ਜਲੰਧਰ ਜਾਣਾ ਸੀ, ਕੋਈ ਸਰਕਾਰੀ ਕੰਮ ਸੀਗਾ, ਜ਼ਰੂਰੀ ਸੀਗਾ ਅਤੇ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਅਸੀਂ ਨਹੀਂ ਖੜ ਸਕਦੇ, ਅਸੀਂ ਨਾ ਚੱਲਣਾ ਹੀ, ਅਸੀਂ ਅੱਡੇ ਤੋਂ ਬਾਹਰ ਰੁਕਣਾ ਆ ਅਤੇ ਅਸੀਂ ਜਾਣਾ ਨਹੀਂ ਹੈਗਾ, ਅਸੀਂ ਜੇ ਗਏ ਵੀ ਤਾਂ ਅਸੀਂ ਬਾਹਰੋਂ ਬਾਹਰ ਹੀ ਜਾਣਾ। ਇਸ ਕਰਕੇ ਫਿਰ ਮੈਂ ਇੱਥੇ 3-4 ਘੰਟੇ ਹੋ ਗਏ ਵੇਟ ਕੀਤਾ, ਮੈਂ ਰੁਕ ਗਿਆ, ਪਤਾ ਲੱਗਾ ਸੀ ਕਹਿੰਦੇ 12 ਵਜੇ ਬੱਸਾਂ ਚੱਲ ਪੈਣੀਆਂ, ਇਸ ਕਰਕੇ ਇੱਥੇ ਅੱਡੇ 'ਤੇ ਰੁਕੇ। ਅੱਛਾ, ਅਤੇ ਕੀ ਮੁਸ਼ਕਲ ਆਈ ਹੈ? ਮੁਸ਼ਕਲ ਬੱਸ ਨਹੀਂ ਲੱਗੀ ਕੋਈ ਹੈਗੀ। ਅੱਛਾ, ਹਾਂ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ? ਪਰੇਸ਼ਾਨੀ ਹੋ ਰਹੀ ਹੈ ਭਾਈ, ਟਾਈਮ ਸਿਰ ਸੇਵਾ 'ਤੇ ਜਾਣਾ ਹੈ ਭਾਈ। ਬਿਊਰੋ ਰਿਪੋਰਟ।
ਪੰਜਾਬ ਟੁਡੇ।